जेवीएस टाइम देख रहे तमाम दर्शकों का मैं जगवीर आजाद स्वागत करता हाँ। कहिंदे ने कि खेडां विच्चों खेड कबड्डी शान पंजाबियों की, इस दे विच ही वसदी लोको जान पंजाबियों की। कबड्डी पंजाब की सब तो महत्वपूर्ण लोक खेड है। पंजाब का कोई अजिहा व्यक्ति नहीं होगा जिसने अपने जीवन के कदे कबड्डी ना खेडी होवे, क्योंकि ये खेड पंजाबी सभ्याचार का अनिखण वांग है। पंजाबी खेड कबड्डी की गल करिए वख-वख कलाकारां ते गीतकारां ने आपो अपने ढंग दे नाल इस दी सिफत की है। गीतकार मक्खण बराड़ की गल करिए उन्होंने भी कुछ इस तरह कहा, कहिंदे पहला हुंदा सी कबड्डी दा मुल कौड़ी, ढिड्डों जाइए खेड सी घर घर दी, खिडारी जांदे सी बसां सैकलां ते, हुण सुख नाल जहाजां ते फिरे चढ़दी, तकड़े प्लेयर दा चोखा है मुल पैंदा, तकड़ी क्लब ही उन्हां नूं साइन करदी। फिलहाल क्लब दे जिहड़े मैंबर साडे नाल मौजूद ने, असीं गल्लबात करांगे कि इह कबड्डी आ जिहड़ी इह क्लब वल्लों साइन कीती गई आ जां पूरे जिहड़े इलाके दे निवासी ने उन्हां वल्लों। निहाल सिंह वाला दे कबड्डी कप की गल करिए उसकी जिहड़ी जानकारी साडे नाल सांझी करन दे लई विकराज पैलेस दे मैनेजर ते सोशल एक्टिविस्ट साडे नाल मौजूद ने जगजीत सिंह बाणूके। जगजीत जी साडे चैनल वालों जी स्वागत है जी। तुहाडा सत श्री अकाल भाई जी, तुहाडा भी बहुत बहुत स्वागत। तुसीं अपना सीमित टाइम चो टाइम कढ के जिहड़ा इस जानकारी लैने लई इत्थे पहुंचे हो, तुहाडा बहुत बहुत धन्नवाद, थैंक यू जी। और जे गल करिए करोना लॉकडाउन की, जगजीत जी लगभग 2 साल ही कह सकते असीं, क्योंकि 20 दे बाद फरवरी दे विच सीगा पहली बार जिहड़ा टूरनामेंट सी, इस बार जिहड़ा फेर हैगा, और इस बार किन्नी एक्साइटमेंट है जी टूरनामेंट नूं लैके? बिल्कुल जी वीरे, ये तुहाडा सवाल वधिया है ना, क्योंकि इहदे विच लॉकडाउन दे विच ना काफ़ी लोगों के उदासी वांगू एक चेहरे ते उदासी सीगी, लोग चाहुंदे सीगे वी इह दुबारा मतलब कि खेड मेला करवाया जाए, क्योंकि मनोरंजन भी जरूरी आ। उस तो बाद साडे किसाने भरावां दे जिहड़ा किसानी संघर्ष इधर शुरू हो गया दिल्ली दे विच, ते उधर सारे जणे बिजी रहे, पर असीं एक वारी सारिआं दी NRI वीरां दी ते सारे भरावां दी जिहड़ी मंग सीगी वी टूरनामेंट अग्गे वांगू वधिया करवाया जाए, तो इस बार फिर हाजिर हुए हैं असी लैके, बहुत वधिया जिहड़ा टूरनामेंट करवाया जा रहा, इस विच बहुत वड्डा योगदान है साडे NRI वीरां दा ते नगर निवासियों ते इलाका निवासियों का। लॉकडाउन की गल करिए लोगों का जिहड़ा व्यवहार सी जां कह लईए हसन खेडन एकदम खत्म हो चुका सी, किस तरह देखदे हो चीज़ नूं? बिल्कुल भाई जी, ये आपां आम ही देखिया है ना, जो सारे कारोबार ठप्प हो गए तो बिजनेस रुक गए, खेड जिहड़ियां खेडां रुकियां, इस करके बहुत ज़्यादा उदासी सीगी सारे चेहरियां ते, है ना, जिहड़े चीज़ां नूं तरस रहे सी आपां सारे जणे वी यार वी खेड मेले होण, ते इस वक्त एक्ती फिर सारे वीरां दी भारी मंग सीगी वी इह खेड मेला दुबारा करवाया जावे, ते इस करके सारिआं दी मंग नूं पूरे करदे होए असीं जिहड़ियां इह टूरनामेंट दुबारा रख दित्ता गया जी। और कबड्डी कप की गल करिए एक कबड्डी क्लब जो फ्रेंड्स क्लब वालों करवाया जा रहा है जां होर जिहड़ियां शख्सियतां ने उन्हां वालों? इहदे विच सारे भरा मतलब ये है फ्रेंड्स क्लब के सारे मैंबर आ, सेम पहलां वाले ही आ सारे, विच साडे नाल नवें मुंडे भी जिहड़े भरा साडे नाल जुड़े हुए आ, ते उहदे विच दूसरी गल इह आ वी सब तो वड्डा जिहड़ा योगदान उह NRI वीरां दा जी, ते मैं नाम लेना चाहुंदा साडे नाल भाई धामी जी आस्ट्रेलिया, भाई स्वर्ण आस्ट्रेलिया, ते भाई जैला USA जिहड़े फ्रिजनो दे विच रहिंदे आ, इत्थे भाई गुरप्रीत बारे वाला तुसीं आम ही जानदे हो, ते सारे वीर रल के होर भी साडे काफ़ी मैंबर आ जिन्हां दे मैं नाम ने मतलब छोटी वीडियो च नहीं लै सकदा, ते सारिआं दे सहयोग नाल इह बहुत वधिया टूरनामेंट हो रिहा जी जी। और जे कबड्डी दे मैचां दी गल करिए किन्ने दिन दा समां और केड़ियां केड़ियां टीमां जिहड़ियां भाग लै रहियां जी? बिल्कुल जी, इहदे विच 18 ते 19 जनवरी दा इह टूरनामेंट रख्या गया जी, जिस विच देश विदेश तों वी काफ़ी जिहड़े दर्शक आ उह आ रहे आ साडे वीर आ जिहड़े, क्योंकि देखो तुसीं प्यार आ ना इह खेडां नाल जुड़े हुए आ, ਤੇ ਸਪੈਸ਼ਲੀ ਟੂਰਨਾਮੈਂਟ ਨੂੰ ਲੈ ਕੇ ਇੱਥੇ ਆ ਰਹੇ ਆ, ਤੇ ਜਿਹੜੀਆਂ 18-19 ਜਨਵਰੀ ਦੇ ਮੈਚ ਆ ਇੱਥੇ ਕਬੱਡੀ ਓਪਨ ਪਿੰਡਵਾਰ ਤੇ ਕਬੱਡੀ ਓਪਨ 3 ਬਾਹਰੋਂ, ਤੇ 40 ਸਾਲਾ ਸ਼ੋਅ ਮੈਚ ਤੇ ਲੜਕੀਆਂ ਦੇ ਜਿਹੜੇ ਸ਼ੋਅ ਮੈਚ ਆ ਇੱਕ ਖਿੱਚ ਦਾ ਕੇਂਦਰ ਬਣ ਰਿਹਾ, ਉਹ ਤੋਂ ਬਾਅਦ 'ਚ ਸ਼ਾਮ ਨੂੰ ਜਿਹੜਾ ਰੰਗਾ ਰੰਗ ਪ੍ਰੋਗਰਾਮ ਰੱਖਿਆ ਉਹ ਵੀ ਮਨੋਰੰਜਨ ਦਾ ਸਾਧਨ ਬਣੂਗਾ ਜੀ। ਔਰ ਤੁਸੀਂ ਗੱਲ ਕੀਤੀ ਆ ਕਬੱਡੀ ਖਿਡਾਰਨਾਂ ਦੀ, ਇਕੱਲੀਆਂ ਪੰਜਾਬ ਤੋਂ ਵੀ ਨੇ ਖਿਡਾਰਨਾਂ ਜਾਂ ਬਾਹਰਲੇ ਜਿਹੜੇ ਸੂਬੇ ਤੋਂ ਵੀ ਆ ਰਹੇ ਨੇ? ਬਿਲਕੁਲ, ਜਿਹੜੀ ਕੁੜੀਆਂ ਦਾ ਮੈਚ ਆ ਉਹ ਹਰਿਆਣਾ ਵਰਸਸ ਪੰਜਾਬ ਦਾ, ਦੋ ਹਰਿਆਣੇ ਦੀ ਟੀਮ ਆ, ਬਹੁਤ ਵਧੀਆ ਟੀਮ ਆ, ਅਤੇ ਦੂਸਰੇ ਪਾਸੇ ਆਪਣੇ ਪੰਜਾਬ ਦੀ ਟੀਮ ਹੈ, ਅਤੇ ਦੇਖਣ ਯੋਗ ਆ ਜਿਹੜਾ ਮੈਚ ਹੋਊਗਾ ਜੀ ਜੀ। ਔਰ ਖੇਡ ਗਰਾਊਂਡ ਦੀ ਗੱਲ ਕਰੀਏ ਸੇਮ ਜਿਹੜੀ ਸਿਚੁਏਸ਼ਨ ਆ ਜਿਹੜੀ ਖੇਡ ਗਰਾਊਂਡ ਦੀ ਜਾਂ ਇਸ ਵਾਰ ਚੇਂਜ ਕੀਤੀ ਗਈ ਹੈ ਜੀ? ਨਹੀਂ ਨਹੀਂ, ਉਹ ਸੇਮ ਹੀ ਹੈ ਜੀ, ਬਾਕੀ ਅੱਗੇ ਨਾਲੋਂ ਸੁਧਾਰ ਕੀਤਾ ਗਿਆ, ਕਿਉਂਕਿ ਜਦੋਂ ਪਹਿਲੀ ਵਾਰ ਸੀ ਅੱਗੇ ਸਾਰਿਆਂ ਨੂੰ ਨਹੀਂ ਪਤਾ ਲੱਗਿਆ, ਥੋੜ੍ਹਾ ਜਿਹਾ ਕੁਛ ਕਮੀਆਂ ਸੀ ਉਹ ਅਸੀਂ ਕਮੀਆਂ ਇੱਕ ਦੂਰ ਕੀਤੀਆਂ। ਸੇਮ ਹੀ ਲੋਕੇਸ਼ਨ ਆ, ਗੁਰੂ ਗੋਬਿੰਦ ਸਿੰਘ ਸਟੇਡੀਅਮ ਨਿਹਾਲ ਸਿੰਘ ਵਾਲਾ ਜ
ਜਿਹੜਾ ਸਰਕਾਰੀ ਹਸਪਤਾਲ ਦੇ ਬਿਲਕੁਲ ਆਪੋਜਿਟ ਹੈ ਅਤੇ ਕਮਲਾ ਨਹਿਰੂ ਸਕੂਲ ਦੇ ਬਿਲਕੁਲ ਨਜ਼ਦੀਕ ਹੈ ਅਤੇ ਇਸ ਵਿੱਚ ਇਲਾਕਾ ਨਿਹਾਲ ਸਿੰਘ ਵਾਲਿਆਂ ਦੇ ਜਿਹੜੇ ਸਮੂਹ ਮੇਰੇ ਵੀਰ ਆ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਅਤੇ ਮੈਂ ਧੰਨਵਾਦ ਕਰਨਾ ਚਾਹੁੰਦਾ ਨਿਹਾਲ ਸਿੰਘ ਵਾਲੇ ਵੀਰਾਂ ਦਾ ਜਿਨ੍ਹਾਂ ਨੇ ਸਾਨੂੰ ਜਿਹੜਾ ਸਟੇਡੀਅਮ ਹੈ ਪਹਿਲਾਂ ਦੀ ਤਰ੍ਹਾਂ ਐਕਟਿਵ ਵੀ ਸਾਨੂੰ ਇਹ ਮਤਲਬ ਵੀ ਖੇਡਾਂ ਕਰਾਉਣ ਲਈ ਦਿੱਤਾ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਨਾ ਤੁਹਾਡੇ ਮਾਧਿਅਮ ਰਾਹੀਂ। ਹਾਂਜੀ, ਔਰ ਜੇ ਬਰਨਾਲਾ ਮੋਗਾ ਜਾਂ ਇਸਦੇ ਜਿਹੜੇ ਆਸ ਪਾਸ ਦੇ ਜਿਹੜੇ ਡਿਸਟ੍ਰਿਕਟ ਨੇ ਜ਼ਿਲ੍ਹੇ ਨੇ ਉਹਨਾਂ ਨੂੰ ਜਿਹੜੇ ਲੋਕ ਆਉਣਗੇ ਉਹ ਸਹੀ ਲੋਕੇਸ਼ਨ ਦਾ ਕਿਸ ਤਰ੍ਹਾਂ ਪਤਾ ਕਰਨਗੇ? ਇਹ ਚਾਹੁੰਦੇ ਕਿ ਇੱਕ ਵਾਰ ਦਰਸ਼ਕਾਂ ਨੂੰ ਜ਼ਰੂਰ ਦੱਸ ਦਿੱਤਾ ਜਾਵੇ। ਬਿਲਕੁਲ ਜੀ ਬਾਈ, ਅਸੀਂ ਮਤਲਬ ਵੀ ਤੁਹਾਡਾ ਇਹ ਤੁਹਾਡੇ ਮਾਧਿਅਮ ਰਾਹੀਂ ਤੁਹਾਡੇ ਲਾਈਨ ਰਾਹੀਂ ਜਿਹੜਾ ਉਹ ਕੋਈ ਉੱਤੇ ਮੈਨਸ਼ਨ ਵੀ ਕੀਤਾ ਜਾਊਗਾ ਜਿਹੜਾ ਨਿਹਾਲ ਸਿੰਘ ਵਾਲਾ, ਜੇ ਕਿਸੇ ਨੇ ਬਰਨਾਲੇ ਤੋਂ ਆਉਣਾ ਤਾਂ ਮਤਲਬ ਵੀ ਨਿਹਾਲ ਸਿੰਘ ਵਾਲਾ ਸਿੱਧਾ ਰੋਡ ਆਉਂਦਾ, ਬਾਘਾ ਪੁਰਾਣਾ ਰੋਡ 'ਤੇ ਜਿਹੜਾ ਨਿਹਾਲ ਸਿੰਘ ਵਾਲਾ ਰੋਡ ਹੈ ਉੱਥੇ ਨਜ਼ਦੀਕ ਹੀ ਆ, ਅਤੇ ਮੋਗੇ ਤੋਂ ਵੀ ਜੇ ਕਿਸੇ ਨੇ ਆਉਣਾ ਉਹ ਬਦਨੀ ਵਜ ਦੀ ਵੀ ਆਇਆ ਜਾ ਸਕਦਾ ਅਤੇ ਬਿਲਕੁਲ। ਬਾਕੀ ਉਹ ਲੋਕੇਸ਼ਨ ਨਾਲ ਦੀ ਨਾਲ ਅਸੀਂ ਮੈਨਸ਼ਨ ਕਰਾਂਗੇ ਸੋਸ਼ਲ ਮੀਡੀਆ ਰਾਹੀਂ। ਠੀਕ, 18-19 ਦੇ ਕੱਪ ਦੀ ਗੱਲ ਕਰੀਏ ਤਾਂ ਵਿੱਚ ਸਿਆਸਤ ਵੀ ਆਉਂਦੀ ਆ, ਕਿਉਂਕਿ ਜਿਹੜਾ ਚੋਣ ਜਾਬਤਾ ਬੜੀ ਜਲਦੀ ਲੱਗ ਜਾਣਾ, ਤੁਹਾਨੂੰ ਨਹੀਂ ਲੱਗਦਾ ਕਿ ਵਿੱਚੇ ਵੋਟਾਂ ਨੇ ਦੂਸਰਾ ਜਿਹੜਾ ਲੋਕਾਂ ਦੇ ਵਿੱਚ ਬਦਲ ਨੂੰ ਲੈ ਕੇ ਵੀ ਜਿਹੜੀ ਐਕਸਾਈਟਮੈਂਟ ਆ ਕਿਸ ਤਰ੍ਹਾਂ ਮੈਨੇਜ ਹੋ ਸਕਦਾ ਇਹ ਚੀਜ਼ਾਂ? ਬਿਲਕੁਲ, ਪਹਿਲੀ ਗੱਲ ਤਾਂ ਜਿਹੜੇ ਇਹ ਖੇਡਾਂ ਕਰਵਾਈਆਂ ਜਾ ਰਹੀਆਂ, ਅਸੀਂ ਸਿਆਸੀ ਦੌਰ ਤੋਂ ਬਿਲਕੁਲ ਉੱਪਰ ਉੱਠ ਕੇ ਇਹਦੇ ਵਿੱਚ ਕੋਈ ਸਿਆਸਤ ਨਹੀਂ, ਅਸੀਂ ਸਾਡੇ ਸਾਰੇ ਭਰਾ ਸਾਡੇ ਨਾਲ, ਕਿਉਂਕਿ ਖੇਡ ਪ੍ਰੇਮੀ ਆ, ਖੇਡ ਪ੍ਰੇਮੀ ਬਣ ਕੇ ਹੀ ਇਸ ਨੂੰ ਜਿਹੜੇ ਮੈਚ ਆ ਟੂਰਨਾਮੈਂਟ ਕਰਵਾਏ ਜਾ ਰਹੇ ਆ, ਇਸ ਵਿੱਚ ਸਿਆਸਤ ਦਾ ਰੰਗ ਅਸੀਂ ਲਿਆਉਣਾ ਵੀ ਨਹੀਂ ਚਾਹੁੰਦੇ ਅਤੇ ਇਸ ਲਈ ਸਾਰਿਆਂ ਨੂੰ ਅਸੀਂ ਦਰਸ਼ਕਾਂ ਨੂੰ ਵੀ ਇਹੀ ਕਹਿਣਾ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਇਸ ਟੂਰਨਾਮੈਂਟ ਦੀ ਰੌਣਕ ਵਧਾਓ ਆ ਕੇ ਅਤੇ ਤੁਸੀਂ ਖੇਡਾਂ ਦਾ ਆਨੰਦ ਮਾਣੋ। ਔਰ ਜਿਵੇਂ ਸਿਆਸਤ ਦੇ ਵਿੱਚ ਜੀ ਡੇ ਬਾਈ ਡੇ ਪਾਰਟੀਆਂ ਫੇਰ ਬਦਲ ਲੈ ਕੇ ਜਿਹੜਾ ਧਮਾਕੇ ਹੋ ਰਹੇ ਨੇ, ਤਾਂ ਕਬੱਡੀ ਕੱਪ ਦੇ ਵਿੱਚ ਵੀ ਜਿਹੜੇ ਵੱਡੇ ਨਾਮਾਂ ਨੂੰ ਲੈ ਕੇ ਮੇਰਾ ਖਿਆਲ ਆ ਧਮਾਕਾ ਹੋਣ ਜਾ ਰਿਹਾ। ਮੈਂ ਚਾਹੁੰਦਾ ਇੱਕ ਵਾਰੀ ਦਰਸ਼ਕਾਂ ਨੂੰ ਜ਼ਰੂਰ ਦੱਸ ਦਿੱਤਾ ਜਾਵੇ ਕਿ ਪਿਛਲੇ ਵਾਰ ਦੀ ਤਰ੍ਹਾਂ ਜਿਹੜੇ ਇਸ ਵਾਰ ਜਿਹੜਾ ਇਨਾਮ ਨੇ ਉਹਨਾਂ ਦੇ ਵਿੱਚ ਜਿਹੜੀ ਹੈਗੀ ਵਾਅਦਾ ਕੀਤਾ ਗਿਆ। ਬਾਕੀ ਅਸੀਂ ਸਾਡੀ ਜਿਹੜੀ ਫਾਈਨਲ ਮੀਟਿੰਗ ਹੈ ਹਜੇ ਸਾਡੇ ਮੇਰੇ ਵੀਰ ਆ ਰਹੇ ਆ, ਸਾਰਿਆਂ ਨੂੰ ਫਾਈਨਲ ਮੀਟਿੰਗ ਕਰਾਂਗੇ, ਦੁਬਾਰਾ ਤੁਹਾਨੂੰ ਬੁਲਾ ਕੇ ਦੁਬਾਰੇ ਮੈਨਸ਼ਨ ਕੀਤੀਆਂ ਜਾਣਗੀਆਂ ਅਤੇ ਮੈਂ ਦਰਸ਼ਕਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਉਹ ਇੱਕ ਸਰਪ੍ਰਾਈਜ਼ ਹੋਊਗਾ ਪਹਿਲਾਂ ਦੀ ਤਰ੍ਹਾਂ, ਜਿਸ ਤਰ੍ਹਾਂ ਜੈਰੋ ਜੀ ਆਏ ਸੀਗੇ ਅਤੇ ਪਹਿਲਾਂ ਦੀ ਤਰ੍ਹਾਂ ਐਕਟੀ ਵੀ ਦਰਸ਼ਕਾਂ ਨੂੰ ਕੁਛ ਵੱਖਰਾ ਸਰਪ੍ਰਾਈਜ਼ ਦਿੱਤਾ ਜਾਊਗਾ ਇਸ ਬਾਰੇ। ਜੀ, ਪਿਛਲੀ ਵਾਰ ਜਿਹੜਾ ਖਿੱਚ ਦਾ ਕੇਂਦਰ ਜੈਰੋ 'ਚ ਵੇਚ ਸੀ, ਇਸ ਵਾਰ ਖਿੱਚ ਦਾ ਕੇਂਦਰ ਕਿਹੜੀਆਂ ਚੀਜ਼ਾਂ ਹੋਣਗੀਆਂ ਵੀ ਲੋਕ ਆ ਜਿਹੜੇ ਉਹ ਆਪ ਮੁਹਾਰੇ ਚੱਲ ਕੇ ਆਉਣ? ਬਸ ਉਹੀ ਕਾਫੀ ਆਈ, ਕਿਉਂਕਿ ਇਸ ਖਿੱਚ ਦਾ ਕੇਂਦਰ ਹੈ ਕਿ ਪੂਰੇ ਨਾਮਵਰ ਖਿਡਾਰੀ ਇਸ ਵਿੱਚ ਸਾਡੇ ਪਹੁੰਚ ਰਹੇ ਆ ਜਿਹੜੇ ਦੇਸ਼ਾਂ ਵਿਦੇਸ਼ਾਂ ਵਿੱਚ ਖੇਡਣ ਗਏ ਸੀ ਮੇਰੇ ਵੀਰ, ਅਸੀਂ ਸਾਰਿਆਂ ਨਾਲ ਸਾਡੀ ਗੱਲਬਾਤ ਚੱਲੀ ਜਾਂਦੀ ਆ ਅਤੇ ਸਾਰੇ ਉਹ ਵੀ ਇਸ ਖਿੱਚ ਦਾ ਕੇਂਦਰ ਬਣਨਗੇ, ਮਤਲਬ ਵੀ ਸਾਰੇ ਉਹ ਹੰਭ ਹੰਭਾ ਕੇ ਪਹੁੰਚ ਰਹੇ ਆ। ਬਾਕੀ ਸਾਡੀ ਉੱਚ ਪੱਧਰੀ ਜਿਹੜੀ ਬਾਕੀ ਵੱਖਰੀਆਂ ਸਟੇਟਾਂ ਨਾਲ ਜਿਹੜੀ ਗੱਲ ਚੱਲੀ ਜਾਂਦੀ ਆ ਖਿਡਾਰੀਆਂ ਨਾਲ, ਅਤੇ ਕੋਸ਼ਿਸ਼ ਕਰਾਂਗੇ ਵੀ ਕੁਛ ਨਵਾਂ ਲਿਆ ਕੇ ਇਸ ਟੂਰਨਾਮੈਂਟ ਦੇ ਵਿੱਚ ਦਿਖਾਇਆ ਜਾਵੇ। ਜੀ, ਜੇ ਕਮੈਂਟੇਟਰਾਂ ਦੀ ਗੱਲ ਕਰੀਏ ਤਾਂ ਰੁਪਿੰਦਰ ਜਲਾਲ ਦਾ ਜਿਹੜਾ ਕਿਸਾਨੀ ਸੰਘਰਸ਼ੋਂ ਨਾਮ ਨਿਕਲ ਕੇ ਅੱਗੇ ਆਇਆ, ਕਿਸ ਤਰ੍ਹਾਂ ਦੇਖਦੇ ਹੋ ਇਹ ਚੀਜ਼ ਨੂੰ? ਮੈਂ ਤਾਂ ਇਹ ਕਹੂੰਗਾ ਜੀ, ਕਿਸਾਨੀ ਸੰਘਰਸ਼ ਦੇ ਵਿੱਚ ਸਾਰਿਆਂ ਨੇ ਤਣੋ ਮਣੋ ਧਣੋ ਮਦਦ ਕੀਤੀ ਆ, ਪਰ ਮੈਂ ਤਾਂ ਇਹ ਕਹੂੰਗਾ ਵੀ ਜੇ ਕਬੱਡੀ ਪ੍ਰਮੋਟਰਾਂ ਵਿੱਚੋਂ ਜਾਂ ਕਮੈਂਟੇਟਰਾਂ ਵਿੱਚੋਂ ਸਾਰੇ ਵੀਰ ਸਾਡਿਆਂ ਨੇ ਉਸ ਹਾਜ਼ਰੀ ਲਵਾਈ ਆ, ਮੈਂ ਕਿਸੇ ਇੱਕ ਦਾ ਨਾਂ ਨਹੀਂ, ਪਰ ਜੇ ਇੱਕ ਨਾਂ ਮੂਹਰੇ ਉੱਭਰ ਕੇ ਆ ਰਿਹਾ ਤਾਂ ਉਹ ਮੇਰਾ ਵੀਰ ਹੈਗਾ ਰੁਪਿੰਦਰ ਜਲਾਲ, ਉਹਦਾ ਕਿਸਾਨੀ ਸੰਘਰਸ਼ ਨੂੰ ਬਹੁਤ ਵੱਡਾ ਮਤਲਬ ਵੀ ਯੋਗਦਾਨ ਵੀ ਰਿਹਾ, ਦੇਣ ਵੀ ਰਹੀ ਹੈ, ਅਤੇ ਇਸ ਵਾਰ ਉਹ ਟੂਰਨਾਮੈਂਟ 'ਤੇ ਸਪੈਸ਼ਲ ਅਸੀਂ ਸਾਡੇ NRI ਵੀਰਾਂ ਵੱਲੋਂ ਉਹਨੂੰ ਟਰੈਕਟਰ ਨਾਲ ਸਨਮਾਨਿਤ ਕੀਤਾ ਜਾ ਰਿਹਾ, ਇਹ ਵੀ ਇੱਕ ਖਿੱਚ ਦਾ ਕੇਂਦਰ ਆ, ਅਤੇ ਇਸ ਵਾਰੀ ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੀ ਉਹਨੇ ਸੇਵਾ ਕੀਤੀ ਆ ਉਹਦਾ ਦੇਣ ਤਾਂ ਨਹੀਂ ਦੇ ਸਕਦੇ ਆਪਣੇ ਪੰਜਾਬੀ ਵੀਰ, ਪਰ ਕੋਸ਼ਿਸ਼ ਕਰਦੇ ਹਾਂ ਇੱਕ ਛੋਟਾ ਜਿਹਾ ਗਿਫਟ ਦੇ ਕੇ ਉਹਨੂੰ ਵੀਰ ਨੂੰ ਨਵਾਜਿਆ ਜਾਵੇ। ਜੀ, ਔਰ ਬਿੱਟੂ ਸੈਦੋਕੇ ਦੀ ਗੱਲ ਕਰੀਏ ਜਿਹੜਾ ਚਰਚਾ ਦੇ ਵਿੱਚ ਆ ਨਵੇਂ ਗੀਤਾਂ ਨੂੰ ਲੈ ਕੇ, ਇਸ ਵਾਰ ਜਿਹੜਾ ਗਾਇਕੀ ਦੇ ਨਾਲ ਸਾਹਮਣੇ ਆ ਰਿਹਾ, ਕੀ ਕਹਿਣਾ ਚਾਹੋਗੇ ਬਿੱਟੂ ਸੈਦੋਕੇ ਲਈ? ਦੇਖੋ ਜੀ, ਉਹ ਬਿੱਟੂ ਸੈਦੋਕੇ ਸਾਡਾ ਆਪਣਾ ਆਪਦਾ ਮੁੰਡਾ ਏਰੀਏ ਦੀ ਸਾਨ ਆ, ਬਿਲਕੁਲ ਉਹ ਸਾਰੀ ਜ਼ਿੰਮੇਵਾਰੀ ਜਿਹੜੀ ਕਮੈਂਟੇਟਰਾਂ ਦੀ ਆ ਉਹ ਬਿੱਟੂ ਸੈਦੋਕੇ ਦੀ ਆ, ਅਤੇ ਅਸੀਂ ਉਹਨੇ ਵੀ ਆਪਣਾ ਬਾਕੀ ਉਹਨੇ ਪਿੱਛੇ ਕੈਸਟਾਂ ਵੀ ਕਢਾਈਆਂ, ਐਕਚੁਅਲੀ ਉਹਨੂੰ ਵੀ ਸਮਾਂ ਦਿੱਤਾ ਜਾਊਗਾ ਕੁਛ ਵੱਖਰਾ ਕਰਨ ਲਈ। ਤੁਸੀਂ ਆਪਣਾ ਜਿਹੜਾ ਕੀਮਤੀ ਸਮਾਂ ਦੇ ਕੇ ਜਿਹੜੀ 18-19 ਦੇ ਜਿਹੜੀਆਂ ਕਬੱਡੀ ਕੱਪ ਹੋ ਰਿਹਾ, ਤੁਸੀਂ ਉਹਦੀ ਜਾਣਕਾਰੀ ਦਿੱਤੀ ਆ ਸਾਡੇ ਨਾਲ, ਸਾਂਝੀ ਕੀਤੀ ਆ, ਉਸ ਦੇ ਲਈ ਤੁਹਾਡਾ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਵਿਕਰਾਜ ਪੈਲਸ ਦੇ ਜਗਜੀਤ ਮੈਨੇਜਰ, ਜਿਨ੍ਹਾਂ ਨੇ 18-19 ਜਨਵਰੀ ਦੇ ਕਬੱਡੀ ਕੱਪ ਦੀ ਤਮਾਮ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਆ। ਤਾਂ ਦਰਸ਼ਕ ਜਿਹੜੇ ਨੋਟ ਕਰ ਲੈਣ, ਔਰ ਕਬੱਡੀ ਦੇ ਜਿਹੜੇ ਚਾਹਵਾਨ ਨੇ, ਕਬੱਡੀ ਨੂੰ ਪਿਆਰ ਕਰਨ ਵਾਲੇ ਜਿਹੜੇ ਦਰਸ਼ਕ ਨੇ, ਉਹ ਜ਼ਰੂਰ ਇਸ ਕਬੱਡੀ ਕੱਪ ਦਾ ਆਨੰਦ ਲੈਣ। ਹੋਰ ਅਪਡੇਟਸ ਦੇ ਲਈ ਦੇਖਦੇ ਰਹੋ JVS Times।